ਅੰਮੂ ਦਾ ਕਤੂਰਾ। ਸੌਮਿਆ ਰਾਜੇਂਦਰਨ ਦੁਆਰਾ। ਅੰਮੂ ਕੋਲ ਕੋਈ ਕਤੂਰਾ ਨਹੀਂ ਸੀ, ਪਰ ਉਸਨੇ ਸਕੂਲ ਵਿੱਚ ਸਾਰਿਆਂ ਨੂੰ ਕਿਹਾ ਕਿ ਉਸ ਕੋਲ ਕਤੂਰਾ ਹੈ। ਮੇਰੇ ਕਤੂਰੇ ਦਾ ਨਾਮ ਸ਼ੰਕਰ ਹੈ, ਉਸਨੇ ਵੇਨੂ ਨੂੰ ਕਿਹਾ। ਸ਼ੰਕਰ ਕੇਲੇ ਖਾਂਦਾ ਹੈ, ਉਸਨੇ ਅਬਦੁਲ ਨੂੰ ਕਿਹਾ। ਸ਼ੰਕਰ ਕਾਲਾ ਹੈ, ਉਸਨੇ ਕੁਮਾਰੀ ਨੂੰ ਕਿਹਾ। ਸ਼ੰਕਰ ਮੇਰੇ ਨਾਲ ਗੇਂਦ ਨਾਲ ਖੇਡਦਾ ਹੈ, ਉਸਨੇ ਉੱਨੀ ਨੂੰ ਕਿਹਾ। ਇਸ ਲਈ ਵੇਨੂ, ਅਬਦੁਲ, ਕੁਮਾਰੀ ਅਤੇ ਉੱਨੀ ਨੇ ਅੰਮੂ ਨੂੰ ਪੁੱਛਿਆ ਕਿ ਕੀ ਉਹ ਸ਼ੰਕਰ ਨੂੰ ਮਿਲਣ ਜਾ ਸਕਦੇ ਹਨ। ਅੰਮੂ ਨੇ ਆਪਣਾ ਸਿਰ ਹਿਲਾਇਆ। ਤੁਸੀਂ ਨਹੀਂ ਜਾ ਸਕਦੇ, ਉਸਨੇ ਕਿਹਾ। ਕਿਉਂ? ਉਹਨਾਂ ਨੇ ਪੁੱਛਿਆ। ਕਿਉਂਕਿ ਸ਼ੰਕਰ ਭੀੜ ਤੋਂ ਡਰਦਾ ਹੈ, ਅੰਮੂ ਨੇ ਜਵਾਬ ਦਿੱਤਾ। ਫਿਰ ਅਸੀਂ ਉਸ ਨਾਲ ਇੱਕ ਇੱਕ ਕਰਕੇ ਖੇਡਾਂਗੇ, ਕੁਮਾਰੀ ਨੇ ਕਿਹਾ। ਨਹੀਂ, ਅੰਮੂ ਨੇ ਉਸ ਨੂੰ ਕਿਹਾ। ਕਿਉਂ? ਉੱਨੀ ਨੇ ਪੁੱਛਿਆ। ਕਿਉਂਕਿ ਅਸੀਂ ਅੱਜ ਬਾਹਰ ਜਾ ਰਹੇ ਹਾਂ, ਅੰਮੂ ਨੇ ਕਿਹਾ। ਫਿਰ ਅਸੀਂ ਕੱਲ ਆਵਾਂਗੇ, ਅਬਦੁਲ ਨੇ ਕਿਹਾ। ਅਸੀਂ ਉਸ ਦੇ ਲਈ ਕੇਲੇ ਲਿਆਵਾਂਗੇ, ਵੇਨੂ ਨੇ ਕਿਹਾ। ਅਸੀਂ ਉਸ ਨਾਲ ਇੱਕ ਇੱਕ ਕਰਕੇ ਖੇਡਾਂਗੇ, ਕੁਮਾਰੀ ਨੇ ਕਿਹਾ। ਅਖੀਰ ਵਿੱਚ ਅੰਮੂ ਨੇ ਹਾਰ ਮੰਨ ਲਈ। ਠੀਕ ਹੈ, ਉਸਨੇ ਕਿਹਾ, ਕਿਉਂਕਿ ਉਸਨੂੰ ਪਤਾ ਨਹੀਂ ਚੱਲ ਰਿਹਾ ਸੀ ਕਿ ਉਹ ਕੀ ਕਹੇ। ਉਸ ਸ਼ਾਮ ਅੰਮੂ ਨੇ ਆਪਣੇ ਪਿਤਾ ਨੂੰ ਪੁੱਛਿਆ ਕਿ ਕੀ ਉਹ ਉਸ ਲਈ ਇੱਕ ਕਤੂਰਾ ਖਰੀਦ ਸਕਦੇ ਹਨ। ਵੇਖਾਂਗੇ, ਉਹਨਾਂ ਨੇ ਕਿਹਾ। ਪਰ ਇਹ ਜ਼ਰੂਰੀ ਹੈ, ਅੰਮੂ ਨੇ ਕਿਹਾ। ਉਸਦੇ ਪਿਤਾ ਹੱਸੇ। ਅੰਮੂ ਨੇ ਉਸ ਰਾਤ ਖਾਣਾ ਨਹੀਂ ਖਾਧਾ। ਉਹ ਬਿਮਾਰ ਮਹਿਸੂਸ ਕਰ ਰਹੀ ਸੀ। ਉਹ ਕੱਲ ਬਾਰੇ ਸੋਚਣਾ ਨਹੀਂ ਚਾਹੁੰਦੀ ਸੀ। ਸਵੇਰੇ ਉਸਦੀ ਮਾਤਾ ਨੇ ਕਿਹਾ, ਤੂੰ ਬਿਮਾਰ ਲੱਗ ਰਹੀ ਹੈ। ਉਸਨੇ ਅੰਮੂ ਦੇ ਮੱਥੇ ਨੂੰ ਛੂਹਿਆ। ਬੁਖਾਰ ਹੈ, ਉਸਨੇ ਕਿਹਾ। ਅੱਜ ਘਰ ਹੀ ਰਹਿ। ਇਸ ਲਈ ਅੰਮੂ ਸਕੂਲ ਨਹੀਂ ਗਈ। ਉਹ ਸਾਰਾ ਦਿਨ ਬਿਸਤਰੇ ਤੇ ਪਈ ਰਹੀ। ਉਹ ਬਿਲਕੁਲ ਵੀ ਮੁਸਕਰਾਈ ਨਹੀਂ। ਉਸਨੇ ਬਸ ਬ੍ਰੈਡ ਦਾ ਇੱਕ ਹੀ ਟੁਕੜਾ ਖਾਧਾ। ਸ਼ਾਮ ਨੂੰ ਵੇਨੂ, ਅਬਦੁਲ, ਕੁਮਾਰੀ ਅਤੇ ਉੱਨੀ ਉਸਦੇ ਘਰ ਆਏ। ਤੂੰ ਅੱਜ ਸਕੂਲ ਕਿਉਂ ਨਹੀਂ ਆਈ? ਉੱਨੀ ਨੇ ਪੁੱਛਿਆ। ਮੈਂ ਬਿਮਾਰ ਹਾਂ, ਅੰਮੂ ਨੇ ਕਿਹਾ। ਅਸੀਂ ਸ਼ੰਕਰ ਨੂੰ ਵੇਖਿਆ, ਅਬਦੁਲ ਨੇ ਕਿਹਾ। ਕਿੱਥੇ? ਅੰਮੂ ਨੇ ਪੁੱਛਿਆ। ਬਗੀਚੇ ਵਿੱਚ, ਕੁਮਾਰੀ ਨੇ ਕਿਹਾ। ਉਹ ਗੇਂਦ ਨਾਲ ਨਹੀਂ ਖੇਡਣਾ ਚਾਹੁੰਦਾ, ਅਬਦੁਲ ਨੇ ਕਿਹਾ। ਅਚਾਨਕ ਅੰਮੂ ਬਿਸਤਰ ਤੋਂ ਉੱਠੀ। ਉਹ ਭੱਜ ਕੇ ਬਾਹਰ ਗਈ। ਇਹ ਸੱਚ ਸੀ, ਉਹਨਾਂ ਦੇ ਬਗੀਚੇ ਵਿੱਚ ਇੱਕ ਕਤੂਰਾ ਸੀ, ਸ਼ੰਕਰ। ਪਰ ਇਹ ਕਾਲਾ ਨਹੀਂ, ਇਹ ਭੂਰਾ ਹੈ, ਵੇਨੂ ਨੇ ਕਿਹਾ। ਓ, ਅੰਮੂ ਨੇ ਕਿਹਾ। ਮੈਂ ਝੂਠ ਬੋਲਿਆ ਸੀ। ਇਹ ਭੀੜ ਤੋਂ ਵੀ ਨਹੀਂ ਡਰਦਾ, ਅਬਦੁਲ ਨੇ ਕਿਹਾ। ਓ, ਅੰਮੂ ਨੇ ਕਿਹਾ। ਮੈਂ ਇਹ ਵੀ ਝੂਠ ਬੋਲਿਆ ਸੀ। ਇਹ ਗੇਂਦ ਨਾਲ ਖੇਡਣਾ ਪਸੰਦ ਨਹੀਂ ਕਰਦਾ, ਉੱਨੀ ਨੇ ਕਿਹਾ। ਓ, ਅੰਮੂ ਨੇ ਕਿਹਾ। ਮੈਂ ਇਹ ਵੀ ਝੂਠ ਬੋਲਿਆ ਸੀ। ਪਰ ਇਸਨੂੰ ਕੇਲੇ ਪਸੰਦ ਹਨ, ਕੁਮਾਰੀ ਨੇ ਕਿਹਾ। ਮੈਂ ਤੁਹਾਨੂੰ ਕਿਹਾ ਸੀ ਨਾ,
ਅੰਮੂ ਨੇ ਮੁਸਕਰਾਉਂਦੇ ਹੋਏ ਖੁਸ਼ ਹੋ ਕੇ ਕਿਹਾ। ਸੁਣੋ, ਇਸ ਵੀਡੀਓ ਨੂੰ ਪਸੰਦ ਅਤੇ ਸਾਂਝੀ ਕਰਨਾ ਨਾ ਭੁੱਲੋ। ਕਿਰਪਾ ਕਰਕੇ ਹੇਠਾਂ ਆਪਣੀ ਟਿੱਪਣੀ ਕਰੋ।